Dear students, welcome back to the revision session of class 8th math subject. Aaj assi data handling chapter jehda hai usde important MCQs true false khali thama te kuch important questions jehde a oh karan ja rahe ha. To bachcho is vich sab to pehla jehda question hega oh hai varg antaral BT di upparli varg seema hai. तो बच्चों एमसीक्यू के रूप क्वेश्चन है उपरली सीमा का मतलब होंगे जो उपर वाला पासा ठीक है. देखो तो बी ते ती विच तुहानू उपर उपर ज्यादा उपर का मतलब ज्यादा वाली वैल्यू ठीक है. तो वह कितनी है ती आएगी तो यह आंसर आएगा 30. अगले विच हेठली वर्ग सीमा पूछी गई है ठीक है. हेठली वर्ग सीमा कि आ जानी बच्चों 25 ओके अंतराल होंगे. तो वर्ग वर्ग अंतराल किमें कढ़ते हैं. वर्ग अंतराल कढ़ने का फार्मूला होंगे याद रखियो उपरली सीमा ठीक है वर्ग सीमा माइनस हेठली वर्ग सीमा ठीक है. तो 60 माइनस 40 जो किया तो आंसर आ गया 20 ठीक है. तो ये की होंगी है वर्ग अंतराल फाइंड आउट करने का फार्मूला. उपरली वर्ग आ याद रखना बस आ उपरली वर्ग सीमा माइनस इतने नाल ही लिख देना माइनस का साइन पा के ओके. तो इतने लिख देना हेठली वर्ग सीमा जो कि बराबर आएगी वर्ग अंतराल दे. उस तो बाद नैक्सट है वर्ग चिन्ह. देखो चिन्ह कि कटते हैं. चिन्ह कढ़ने का तरीका याद रखना जो वैल्यूज दिखाई ने उन्होंने ऐड कर दौ ठीक है. उन्होंने की कर दौ ऐड दोनों जो ऐड किया तो दो डिवाइड करना. तो ऐड ना 250 डिवाइड बाय 2 इक्वल टू 125 ठीक है. तो डी ऑप्शन यदा राइट आंसर होएगा. आंसर की आना है डी ऑप्शन ओके. बाकी ये क्वेश्चन पॉज करके तुसी देख लियो मैं फटाफट करवा देते. अगला क्वेश्चन हैगा हेठ वर्ग अंतराल 0, 10, 10, 20, 20, 30 हन ये की है बच्चों लगातार हन ठीक है. लगातार गैर लगातार नहीं है. इनू आपां की कहांगे कि लगातार जिहड़े आ वर्ग अंतराल हन इस विच कोई गैप नहीं हैगा. अगला हैगा डैश सानू दिते अंकड़िया विच वार वार आई संख्या डैश विखाउंदा है. जिहड़ी बच्चों बार बार संख्या आ जाए ठीक है. मतलब डैश सानू दिते अंकड़िया विच वार बार आई संख्या नू दर्शाउंदा है. बार बार जिहड़ी संख्या आ रही है उन्हों कौन दर्शाउंदा है ये विचों क्वेश्चन है ठीक है. तो इहदा आंसर आना हैगा बारंबारता. बारंबारता किदां लिखते हैं वह बच्चों इस तरीके नाल कोई वैल्यू आ किन्नी बार आई आ ठीक है. जिदा तुहाडी क्लास दे विच 10 बच्चे आ दसा दे टेस्ट होया चलो 5 लै लैने मैं शॉर्ट वे समझा देना 5 बच्चे आ 5 दा मैथ दा टेस्ट आया. एक दे 10 विचों 9 नंबर आए दूजे दे 8 आ गए किसी दे 4 आए किसी दे 5 आए किसी दे 6 आए ठीक है. तो हुण 9 किन्नी बार आए आ एक बार तो ये इहदी बारंबारता है ठीक है. 8 किन्नी बार आए आ एक बार तो बारंबारता. 4 किन्नी बार अंक आए आ किन्ने बच्चों के आए आ कह लो ठीक है. आप इदा कह सकते 4 किन्ने बच्चों के आए आ तो नंबर जो मान लो इतने दोनों ही 4 होंगे तो किन्ने बच्चों के अंक 4 आए आ 2 तो बारंबारता 2 होनी सी ओके. इस तरीके आप करते तो बारंबारता जी है वो बार बार आई संख्या दर्शाती है. अगला जे वर्गीकृत अंकड़िया वर्ग अंतराल 50-60 होवे ता हेठली वर्ग सीमा. तो बच्चो हेठली तो सौखा ही है ना. हेठली कि आ गई फिर हेठली वर्ग सीमा जो दिती है ठीक है. जो दिता है क्वेश्चन उसके हिसाब से ही असी आंसर देना. तो यदा आंसर आएगा 50 ठीक है 50. अगला है मिलान चिन्ह. हेठली के विचों की पता करने लई नहीं कि पता करने लई वरते जाते हैं. की पता करने लई वरते जाते मिलान चिन्ह. मिलान चिन्ह विचों बारंबारता ही दसदे आ. जेकर जिदा हुण आ सीगा एक अंक वाले दो अंक वाले ठीक है. एक अंक वाले नहीं आप इतने लिखना कि 4 अंक वाले 6 अंक वाले 8 ते 9 अंक वाले किन्ने विद्यार्थी आ. वो एक एक दो विद्यार्थी जिन्हां दे 4 अंक आए ठीक है. 6 अंक वाले किन्ने विद्यार्थी आ एक. 8 वाले किन्ने एक. 9 वाले किन्ने एक. हुण इहदी इहदे मिलान चिन्ह बारंबारता किदां लिखणे 2 इत्थे इत्थे 1-1 इदां आपां लिख देणे आ ठीक है. डंडे लगा देणे मतलब कहण दा मतलब इह आ ठीक है. तां उह की दसदा है मिलान चिन्ह. ये मिलान चिन्ह हुए ओके. इन्हों मिलान चिन्ह आखांगे ओके. तो अगला हैगा एक सिक्के छालन से चित आने की संभावना. तो बच्चों सिक्का सिक्का मतलब कॉइन. तो कॉइन जो आप थ्रो करते हैं एक पासे हैड दूजे पासे टेल. एक हैड एक टेल इदां ही हुंदा ना. तो हुण किन्ने पासे हो गए दो पासे ही होए ना. एक एक पासे दे एक पासे दे मतलब एक सिक्के दे किन्ने पासे होए दो. कुल पासे थले लिखणे आ और जेड़ा आन दा चित चित यानी कि टेल जेड़ा हैगा
ठीक है, ओ कितनी बार आ, एक बार आना, तो एक वटा दो ही हुई फिर संख्या, ठीक है, तो इधर आंसर आएगा 1/2। टोटल आउटकम थले लिखनी है और जेदा पूछा गया, तो चेतान की संभावना 1/2 ते पाटान की संभावना 1/2 ही होएगी, ठीक है, ओके। तो इदी हैड जिहड़ा है, हैड और टेल यही ये चीज याद रखनी, ठीक है। मैनू हुण चेत मैं रुकिया तां सी, मैनू चेत का कन्फ्यूजन आ कि उहनू टेल कहिंदे आ, ठीक है, तो हैड एंड टेल, ओके। तो उस तो बाद नैक्सट है एक सिक्के उछालन से चित आने की संभावना, सेम क्वेश्चन आ गया दोबारा, ठीक है, ये प्रोबेबिलिटी बेस्ड है, तो प्रोबेबिलिटी यानी कि संभावना, संभावना किदा करते हैं, कुल आउटकम जिहड़ियां ने वह थले, कुल संभावना थले आ जिहड़ियां, कुल किन्नियां संभावनावां है और जिहड़ी आनी है जिहड़ा जिहदा तुसीं फाइंड आउट करना उहदियां किन्ने टोटल आउटकम किन्नियां ने वह उपर लिख देनियां, ठीक है, जिहड़ी आउण वाली है, जिदा हुण चित आउण दी संभावना तो 1/2 ही रही ना फिर, ठीक है, चित दा एक वारी आऊगा ना एक सिक्के दे विच, दो तां हुंदे नहीं, ओके, टोटल किन्ने हुंदे, दो दो मतलब एक हैड और टेल, तो आना की है चेत ही आना, ठीक है, तो वो दोवां दे विचों एक चेत ने आना है तो 1/2 आ गया, ठीक है। एक पासे नूं सुट्टण ते जिस्त संख्या आउण दी संभावना, पासा, देखो हुण पासा दा मतलब हुंदी है डाइस, ठीक है, ते डाइस विच की हुंदा, डॉट लगे हुंदे, एक दो डॉट, तीन डॉट, लूडो खेली होनी तुसीं सारयां ने, चार डॉट, पांच डॉट, ठीक है, इदां ही 6 डॉट, 6 डॉट तो हुंदी ना शुरुआत, ओके, तो 6 डॉट में 6 9 बनाते, ठीक है, 6, ओके, तो इहदा मतलब पासा सुट्टण ते 6 पासे आ, टोटल पासे किन्ने 6 आ, पुछिया की है जिस स्थान की संभावना, 1 2 3 4 5 6, ठीक है, तो 6 दे विच हुण जिस कि एक 1 2 आ, एक 4 आ, एक 6 आ, किन्ने हो गए टोटल, टोटल गिणने दे, टोटल जिस संख्यावां किन्नियां 3, ते टोटल कुल संख्यावां जिहड़ियां कि टोटल यानी कि टोटल आउटकम किन्नियां, 6 हैगियां, जिस संख्यावां किन्नियां ने 3, टोटल आउटकम किन्नियां 6, तो 3/6 यानी कि 2 3 6 हो गया, ठीक है, तो यह बन गया 1/2, यानी कि आंसर आया 1/2। अगे अंग्रेजी वर्णमाला विच एक स्वर चुने जाण की संभावना, स्वर, स्वर बच्चे स्वर किन्ने हुंदे आ टोटल, स्वर हुंदे 5, ठीक है, पता है ना, स्वर स्वर नूं आपां की कह दिंदे, वॉबल ही कहिंदे आ ना, ठीक है, तो वॉबल किन्ने हुंदे टोटल 5 हुंदे ने, ओके, तो 5 वॉबल हुंदे आ, कुल वर्णमाला किन्ने किन्ने अक्षर हुंदे, ਕਿੰਨੇ ਹੁੰਦੇ ਨੇ 26, ਤੋਂ ਆਂਸਰ ਕਿੰਨਾ ਆਇਆ 5/26। ਦੇਖੋ ਬਹੁਤ ਸੌਖਾ ਹੈਗਾ, ਸਿਰਫ ਤੁਹਾਨੂੰ ਪਤਾ ਹੋਵੇ, ਕਨਸੈਪਟ ਪਤਾ ਹੋਵੇ, ਠੀਕ ਹੈ, 5/26, ਓਕੇ, ਤੋਂ ਇਹ ਵੀ ਹੋ ਗਿਆ ਆਂਸਰ। ਅਗਲਾ ਹੈਗਾ ਹੇਠ ਲਿਖੇ ਵਿੱਚੋਂ ਕਿਹੜਾ ਬੇਤਰਤੀਬ ਪ੍ਰਯੋਗ ਹੈ, ਬੇਤਰਤੀਬ, ਬੇਤਰਤੀਬ ਕੀ ਆ, ਪਾਸੇ ਨੂੰ ਸੁੱਟਣਾ, ਸਿੱਕੇ ਨੂੰ ਉਛਾਲਣਾ, ਇੱਕ ਜਾਰ ਵਿੱਚੋਂ ਬੰਟੇ ਚੁਣਨਾ, ਹਾਂਜੀ ਉਪਰੋਕਤ ਸਾਰੇ, ਵੀ ਇਹ ਬੇਤਰਤੀਬ ਪੁੱਛਿਆ ਉਹਨਾਂ ਨੇ, ਠੀਕ ਹੈ, ਬੇਤਰਤੀਬ ਇਹ ਸਾਰੇ ਹੀ ਬੇਤਰਤੀਬ ਹੀ ਹਨ ਬੱਚੋ। ਸਿੱਕੇ ਦਾ ਉਲਟਾ ਉਛਾਲਣਾ ਕੋਈ ਸਰਟਨ ਤਾਂ ਹੈ ਨਹੀਂ, ਹੈਡ ਵੀ ਆ ਸਕਦਾ, ਟੇਲ ਵੀ ਆ ਸਕਦਾ, ਠੀਕ ਹੈ, ਪਾਸੇ ਨੂੰ ਸੁੱਟਣ 'ਤੇ ਕੋਈ ਵੀ ਸੰਖਿਆ ਆ ਸਕਦੀ, 1 2 3 4 5 6 ਕੁਛ ਵੀ ਆ ਸਕਦਾ, ਠੀਕ ਹੈ, ਤਾਂ ਇਹ ਵੀ ਬੇਤਰਤੀਬ ਹੀ ਹੋ ਗਿਆ। ਅਤੇ ਇੱਕ ਜਾਰ ਵਿੱਚੋਂ ਬੰਟੇ ਚੁਣਨਾ, ਕਿੰਨੇ ਬੰਟੇ ਚੁਣਨੇ ਆ, ਕੀ ਹੋਣਾ, ਉਹ ਵੀ ਸਾਨੂੰ ਪਤਾ ਨਹੀਂ, ਠੀਕ ਹੈ। ਅੱਗੇ ਹੈਗਾ ਇੱਕ ਥੈਲੇ ਵਿੱਚ ਜਿਸ ਵਿੱਚ 10 ਨੀਲੀਆਂ ਗੇਂਦਾਂ ਤੇ ਥੈਲੇ ਵਿੱਚ ਲਾਲ ਗੇਂਦ ਮਿਲਣ ਦੀ ਸੰਭਾਵਨਾ, ਓਕੇ, ਠੀਕ ਹੈ, ਇੱਕ ਥੈਲੇ ਜਿਸ ਵਿੱਚ 10 ਨੀਲੀਆਂ ਗੇਂਦਾਂ ਹਨ, ਥੈਲੇ ਵਿੱਚੋਂ ਲਾਲ ਗੇਂਦ, ਇਹ ਵਿੱਚੋਂ ਇਨਕੰਪਲੀਟ ਆ, ਪਰ ਆਂਸਰ ਇਹਦੇ ਵਿੱਚ ਆ, ਤੁਸੀਂ ਕਨਫਿਊਜ਼ ਨਹੀਂ ਹੋ ਜਾਣਾ, ਉਹਨਾਂ ਨੇ ਸਿਰਫ ਔਰ ਸਿਰਫ ਧਿਆਨ ਨਾਲ ਸਮਝਿਓ ਹੁਣ ਗੱਲ ਨੂੰ, ਕਿ ਇੱਕ ਥੈਲੇ ਜਿਸ ਵਿੱਚ 10 ਨੀਲੀਆਂ ਗੇਂਦਾਂ ਹਨ, ਕਿਆ ਬਾਤ ਹੈ, 1 2 3 4 5 6 7 8 9 10, ਇਹ 10 ਨੀਲੀਆਂ ਗੇਂਦਾਂ, ਇਹ ਨਾ ਕਹਿ ਦਿਓ ਸਰ ਇਹ ਤਾਂ ਤੁਸੀਂ ਚਿੱਟੀਆਂ ਬਣਾਤੀਆਂ, ਕਾਲੀਆਂ ਨੀਲੀਆਂ ਹੀ ਆ ਇਹ, ਠੀਕ ਹੈ, ਓਕੇ, 10 ਨੀਲੀਆਂ ਗੇਂਦਾਂ, ਚਲੋ ਆਪਾਂ ਇੱਦਾਂ ਕਰਦੇ ਹਾਂ ਫਿਰ ਤੁਹਾਡੀ ਕਨਫਿਊਜ਼ਨ ਦੂਰ ਕਰ ਹੀ ਦਿੰਦੇ ਹਾਂ, ਲਓ ਕਲਰ ਚੇਂਜ ਕਰ ਦਿੰਦੇ ਹਾਂ ਆਪਾਂ, ਫਿਰ ਬੱਚੇ ਕਹਿਣਗੇ 1 2 3 4 5 6 7 8 9 10 ਗੇਂਦਾਂ ਕਿਹੜੀਆਂ ਨੇ, ਨੀਲੀਆਂ, ਲਾਲ ਹੈਗੀਆਂ ਇੱਥੇ, ਲਾਲ ਤਾਂ ਹੈ ਹੀ ਨਹੀਂ ਬੱਚੋ, ਪਰ ਪੁੱਛਿਆ ਤੁਹਾਨੂੰ ਲਾਲ ਗੇਂਦ ਦੀ ਆ, ਤੇ ਸੰਭਾਵਨਾ ਕਿੰਨੀ ਹੋਈ, ਲਾਲ ਗੇਂਦਾਂ ਕਿੰਨੀਆਂ 0, ਕੁੱਲ ਗੇਂਦਾਂ ਕਿੰਨੀਆਂ 10, ਤੋ ਇਹ ਬਣ ਗਿਆ 0/10 = 0, ਤੋ ਆਂਸਰ ਕਿਹੜਾ ਆਣਾ, 0 ਆਣਾ ਹੈਗਾ, ਇਦਾਂ ਸੋਚਣਾ ਹੁੰਦਾ, ਠੀਕ ਹੈ, ਡਰ ਨਹੀਂ ਜਾਣਾ, ਪਤਾ ਨਹੀਂ ਕੀ ਹੈਗਾ, ਓਕੇ। ਸੋ ਅਗਲਾ ਕੁਸ਼ਚਨ, ਹੁਣ ਖਾਲੀ ਥਾਵਾਂ ਨੇ, ਇਹਦੇ ਵਿੱਚ ਵਿੱਚੋਂ ਇੱਕ ਤੁਹਾਨੂੰ ਪਾਈ ਚਾਰਟ ਬਾਰੇ ਕਨਸੈਪਟ ਪਤਾ ਹੋਣਾ ਚਾਹੀਦਾ, ਵੀ ਪਾਈ ਚਾਰਟ ਕੀ ਹੁੰਦਾ ਹੈ, ਠੀਕ ਹੈ, ਅਤੇ ਜਿਹੜਾ ਕਿ ਸਰਕਲ ਦੇ ਵਿੱਚ ਬਣਦਾ, ਸਰਕਲ ਕੇਂਦਰੀ ਕੋਣ ਦੇ ਨਾਲ, ਠੀਕ ਹੈ, ਉਹਦੇ ਉਹਦੇ ਨਾਲ ਰਿਲੇਟਡ ਕੁਸ਼ਚਨ ਆਉਣੇ ਆ। ਔਰ ਵਿੱਚ ਇੱਕ ਮੈਂ ਇੰਟਰਸਟਿੰਗ ਗੱਲ ਦੱਸਾਂ, ਹੁਣ ਇਹ ਲੇਟ ਦੱਸ ਰਿਹਾ, ਪਰ
इंपॉर्टेंट आ, इंपॉर्टेंट इस तरह कि ये कुल 8 नंबर का पेपर आना, 8 नंबर, 8 नंबर का मतलब है कि ये दो आने तो एक एक नंबर के क्वेश्चन, उस एक खाली थां आऊगी ज ट्रू फॉल्स आऊगा या फिर एम सी क्यू आऊगा, ठीक है। तो स्टूडेंट्स फिर 6 नंबर किदा बनने, 6 नंबर का मतलब 6 नंबर का सवाल आना, पूरा पूरे 6 नंबर बनने, इन्ना इंपॉर्टेंट चैप्टर आ, छड्डियो ना कोई भी, नलायक तो नलायक बच्चा भी कर सकता है, इन्ना सौखा आएगा, ठीक है। तो खाली थावां भरो, एक अंक वाले प्रश्न, अंकड़िया नू चक्कर विचले अर्धव्यासी खंडा राही दर्शाउण लई डैश प्रयोग कीते जांदा चित्र नू कहा जांदा है। हाँ जी बच्चो, ये क्वेश्चन की है, अंकड़िया नू चक्कर विचले अर्धव्यासी खंडा नू, अर्धव्यासी खंडा नू दर्शाउण लई डैश प्रयोग कीते जांदा चित्र नू, चित्र नू कहा जाता है। बच्चो इनू एक्चुअल दे विच थोड़ा जा ना अगे पिछे कर दिता, चलो मैं दस दिना, जो चक्कर जो आ गया ना चक्कर वाला कोण, इदा केंद्र केंद्री कोण, मैं एक दिखा भी दिना तुहानू, आ देखो ये आ वाला, ठीक है, ये इनू कहिंदे पाई चार्ट, ये चक्कर विचले कोण बने आ, ठीक है, चक्कर विचले की आ कोण बने हन, तो इनू कहिंदे पाई चार्ट। ओके अगला हैगा पाई चार्ट विच सारे केंद्री कोणां दा जोड़, ये बच्चो इंपॉर्टेंट आ, 360, कल का 360 ही आई जाता, कल भी आप एक लैक्चर किया, ठीक है, तो 360 डिग्री, तो वो चतुर्भुजावां के अंदरूनी कोणा का जोड़ किन्ना हुंदा है, ते किसी भी बहुभुज के अंदरूनी कोणा का जोड़ किन्ना हुंदा है। ओके अगला है 40 विद्यार्थियों की जमात में जेकर 8 विद्यार्थियों ने बागवानी में शौक वजो चुनिया है, बागवानी नू शौक वजो चुनिया है, तो जिन्हां विद्यार्थियों ने बागवानी नू शौक वजो चुनिया है नू दर्शाउंदे अर्धव्यासी खंड का कोण। देखो क्वेश्चन हैगा ध्यान नाल समझण वाला कि 40 कुल विद्यार्थी आ, उन्हां विचों 8 बच्चे जिहड़े ने ओह की कर रहे, उन्हां नू बागवानी वधिया लगी, ठीक है, 40 कुल विद्यार्थी ने 8 ते उन्हां विचों 8 बच्चों नू बागवानी वधिया लगी आ, उन्हां दा एंगल दसना, तो एंगल विचों 360 नाल गुणा होनी है, याद रखना 360 नाल मल्टीप्लीकेशन होनी, 0 नाल 0 कट जानी, 9 चौका 36, 8 ना 72, ये आ गया 72 डिग्री एंगल, ठीक है, जो इदा तुम दिता हो तुसी इस तरह फाइंड आउट करना। अगला है जेकर एक स्कूल के 60% विद्यार्थी पंजाबी बोलते हैं, तो पंजाबी बोलते विद्यार्थियों दर्शाते अर्धव्यासी खंड का कोण, इतने फिर कोण पूछा 60%, यानी कि 60/100, इतने किन्ने विद्यार्थी कुल वो नहीं दस्या, उन्होंने कहा भी 60% बच्चे जोड़े आते हैं पंजाबी, ठीक है, तो ये 360 नाल विचों नाल फिर गुणा हो जानी, 0 नाल 0 कट जानी, 1 0 नाल 0 होर कट दो, तो उस तो बाद 6 नू 36 नाल कर देनी तुसी गुणा, ठीक है, 6 नू 36 नाल गुणा करूंगे, 6 6 36, 6 3 18, 3 3 किन्ने होगा 21, 216 डिग्री कोण होगा, 216, ठीक है, इदा करना सी। अगला है जेकर किसी स्कूल विच क्रिकेट खेलते विद्यार्थी नू दर्शाते अर्धव्यासी खंड का केंद्रीय कोण 108 है, स्कूल विच क्रिकेट खेलते विद्यार्थियों की प्रतिशत पता करो, ये विचों उल्टा क्वेश्चन पाता तुहानू, ठीक है, उल्टा का मतलब है घुमा के क्वेश्चन पाता, ये कौन दिता, मैं अगले पेज से कर देना, कौन दिता 160, कुल कौन किन्ना 360, ठीक है, गुणा इतने प्रतिशत करनी तो 100 ना गुणा कर दियो, इनू 0 ना 0 कट दियो, ठीक है, उस तो बाद ये नाल कट जाएगा, जो इनू कट्टूंगे इस 36 नू 3 ना गुणा कर दे, जेकर आप 36 गुणा 3 108 होंगे ने, ठीक है, तो 36 3 नाल 36 जड़े ने 3 ते 108 नू कटेगा, तो यदा मतलब 30 गुणा 10 किन्ना हो गया 30%, ठीक है, तो ये आंसर है ता, ओके 30% जो आंसर आना सी, सही या गलत एक नंबर का क्वेश्चन, छड़ ग्राफ और आयत ग्राफ में कोई अंतर नहीं होंगे, बच्चों क्यों नहीं होंगे, छड़ ग्राफ की छड़ ग्राफ बार ग्राफ नू कहिंदे, ठीक है, आयत ग्राफ जिहड़ा हैगा उहदे विच की हुंदा है, छड़ ग्राफ दे विच इस तरह गैप हुंदे हन, ठीक है, बार ग्राफ दे विच, ते जिहड़ा आयत ग्राफ हुंदा उत्थे कोई गैप नहीं हुंदा, बिना गैप तो हुंदे इदां, ठीक है, ओके ये याद रखना, तो यह हो गया फिर फॉल्स। उस तो बाद अगला क्वेश्चन हैगा कि आयत चित्र एक अजिहा छड़ ग्राफ है जिस विच दो लागमी आयतां दा विच अंतर हुंदा है, यही उल्टा क्वेश्चन बना के पूछ लिया, आयत ग्राफ विच अंतर नहीं हुंदा है, इत्थे अंतर हुंदा है लिखा ना, तो यह भी फॉल्स हो गया।
आयत चित्र विच आयत की उचाई की कोई महत्ता नहीं है, क्यों नहीं है बच्चों? जी आयत की उचाई आ ਇਹ ਤੁਹਾਨੂੰ ਕੀ ਦੱਸੂਗੀ? ਇਧਰਲੇ ਪਾਸੇ ਵਾਈ ਐਕਸਿਸ ਤੇ ਜਿਹੜੀ ਵੈਲਿਊ ਆ ਉਹਦੇ ਬਾਰੇ ਦੱਸੂਗੀ। ਤਾਂ ਫਾਲਸ ਆ, ਤਿੰਨੋਂ ਹੀ ਗਲਤ ਹੋ ਗਏ। ਠੀਕ ਹੈ, ਧਿਆਨ ਨਾਲ ਕਰਨਾ ਕੁਸ਼ਚਨ। ਅਗਲੇ ਬੱਚੇ ਆਹ ਹੁਣੇ ਹੁਣ 6 ਨੰਬਰ ਦੇ ਕੁਸ਼ਚਨ ਜਿਹੜੇ ਆਣੇ ਪੇਪਰ 'ਚ। ਇੱਦਾਂ ਤੁਹਾਨੂੰ ਇੱਕ ਵਰਗ ਅੰਤਰਾਲ ਦਿੱਤਾ ਹੋਏਗਾ 0, 35, 35, 40, ਇਹਦੀ ਵਰਤੋਂ ਕਰਕੇ 20 ਵਿਦਿਆਰਥੀਆਂ ਦਾ ਵਜ਼ਨ ਜਿਹੜਾ ਹੈਗਾ ਉਹ ਫਾਈਂਡ ਆਊਟ ਕੀਤਾ ਗਿਆ। ਤੇ ਬਾਰੰਬਾਰ ਤਾਂ ਸਾਰਨੀ ਬਣਾਓ। ਹੁਣ ਉਹਨਾਂ ਨੇ ਆਹ ਤੁਹਾਨੂੰ ਨਾਲ ਡਾਟਾ ਦੇ ਦਿੱਤਾ। ਠੀਕ ਹੈ, ਇਹ ਡਾਟਾ ਗਿਵਨ ਆ। ਕਰਨਾ ਕੀ ਆ, ਵਰਗ ਅੰਤਰਾਲ ਕਿਹੜਾ ਲੈਣਾ? ਜੋ ਗਿਵਨ ਹੈ ਉਹੀ ਲੈਣਾ। ਜਿੱਦਾਂ 30, 35 ਕਿਹਾ ਨਾ, ਤਾਂ 30, 35 ਇੱਥੇ ਲਿਖਤਾ ਵਰਗ ਅੰਤਰਾਲ, ਫਿਰ 35, 40, 40, 45, 50, 50, 55, 55, 60, 60, 65, 65, 70। ਠੀਕ ਹੈ, ਇੱਦਾਂ ਅੱਗੇ ਤੋਂ ਅੱਗੇ, ਕਿਉਂਕਿ ਅਸੀਂ ਦੇਖਣਾ ਇੱਥੇ ਕਿ ਸਭ ਤੋਂ ਵੱਡੀ ਵੈਲਿਊ ਕਿਹੜੀ ਆ ਤੇ ਸਭ ਤੋਂ ਛੋਟੀ ਵੈਲਿਊ। ਸਭ ਤੋਂ ਛੋਟੀ ਵੈਲਿਊ ਦੇਖੋ 34 ਆ। ਠੀਕ ਹੈ, ਤੇ ਸਭ ਤੋਂ ਵੱਡੀ ਵੈਲਿਊ 60, 70 ਦੇਖ ਲਓ, 70 ਵੀ ਸ਼ਾਇਦ ਹੋਵੇਗੀ, 65 ਆ। ਓਕੇ, ਤੋ 65, ਇਸ ਕਰਕੇ ਇਹਦੇ ਅੰਤਰਾਲ ਜਾਣੀ ਕਿ 30 ਤੋਂ ਸ਼ੁਰੂ ਕਰਦੇ ਹੋਏ 70 ਤੱਕ ਤੁਸੀਂ ਜਾਣਾ। ਹੁਣ ਤੁਸੀਂ 30 ਤੋਂ 35 ਤੱਕ ਦੀਆਂ ਵੈਲਿਊ ਦੇਖ ਲੈਣੀਆਂ। ਇਹਦੇ ਵਿੱਚ ਤਿੰਨ ਹਨ, ਤਿੰਨ 30 ਤੋਂ 35, ਇੱਕ 30 ਹੈਗੀ ਆ, 31 ਆ, ਫਿਰ ਉਸ ਤੋਂ ਬਾਅਦ ਹੋਰ ਕਿਹੜੀ ਆ, 34। ਠੀਕ ਹੈ, ਤੋ 3 ਆ, ਤੋ ਮਿਲਾਨ ਚਿੰਨ ਕਿੰਨੇ ਆ ਗਏ? 3 ਡੰਡੇ ਇੱਦਾਂ ਲਗਾ ਦੇਣੇ, ਬਾਰੰਬਾਰ ਤਾਂ ਕਿੰਨੀ ਬਣ ਗਈ ਉਹਦੀ, 3 ਬਣ ਗਈ। ਓਕੇ, ਇੱਦਾਂ ਹੀ 35 ਤੋਂ 40 ਇੱਦਾਂ ਕਰਦੇ ਕਰਦੇ ਵਿੱਚੋਂ ਤੁਹਾਡਾ ਇਹ ਪੂਰਾ ਡਾਟਾ ਬਣ ਜਾਣਾ। ਔਰ ਇਹ ਡਾਟੇ ਦੇ ਨਾਲ 20 ਸਟੂਡੈਂਟ ਇੱਥੇ ਤੁਸੀਂ ਜਦੋਂ ਕਰੋਗੇ ਤਾਂ ਟੋਟਲ ਤੁਹਾਡੇ 20 ਸਟੂਡੈਂਟ ਬਣਨੇ ਚਾਹੀਦੇ ਆ, ਕਿਉਂਕਿ ਕਿੰਨਾ ਸੀਗਾ ਡਾਟਾ, ਕਿੰਨੇ ਸਟੂਡੈਂਟ ਦਾ ਸੀ, 20 ਦਾ। ਤੋ ਟੋਟਲ 20 ਸਟੂਡੈਂਟ ਬਾਰੰਬਾਰਤਾ ਨਾਲ ਬਣਨੇ ਚਾਹੀਦੇ ਨੇ। ਓਕੇ, ਆਈ ਗੱਲ ਸਮਝ ਕੇ ਨਹੀਂ? ਇਸ ਤਰ੍ਹਾਂ ਅਸੀਂ ਕਰਨਾ ਹੈਗਾ ਜੀ ਸਟੂਡੈਂਟਸ। ਸਾਡਾ ਨੈਕਸਟ ਜਿਹੜਾ ਕੁਐਸਚਨ ਹੈਗਾ ਉਹ ਵੀ ਕੁਛ ਇਸ ਤਰੀਕੇ ਨਾਲ ਹੀ ਹੈ ਕਿ 20 ਵਿਦਿਆਰਥੀ ਆ, ਉਹਨਾਂ ਉੱਪਰ ਇੱਕ ਸਰਵੇਖਣ, ਇੱਕ ਸਰਵੇ ਹੋਇਆ ਕਿ ਉਹਨਾਂ ਕੋਲ ਪੈਸੇ ਕੁੱਲ ਰਕਮ ਹੇਠ ਅਨੁਸਾਰ ਹੈ। ਬੱਚਿਆਂ ਕੋਲ ਪੈਸਿਆਂ ਦੀ ਗਿਣਤੀ ਫਾਈਂਡ ਆਊਟ ਕੀਤੀ ਗਈ, ਉਹਦੇ ਵਿੱਚ 104, 99, 98। ਸੋ ਸਟੂਡੈਂਟਸ ਇੱਥੇ ਤੁਹਾਨੂੰ ਕਿੰਨਾ, 98, 98, 88, 81, 91, 99, 107, 109, 116, 121, 121, 133, 146, 159, 172, 185, 197, 208। ਇਹ 20 ਵਿਦਿਆਰਥੀਆਂ ਦੇ ਕੋਲ ਪੈਸਿਆਂ ਦੀ ਗਿਣਤੀ ਦੱਸੀ ਆ। ਠੀਕ ਹੈ, ਇੰਨੇ ਪੈਸੇ ਉਹਨਾਂ ਕੋਲ ਹੈ, ਇੱਕ ਕੋਲ 104 ਆ, ਦੂਜੇ ਕੋਲ 98 ਆ, ਤੀਸਰੇ ਕੋਲ 98, ਚੌਥੇ ਕੋਲ 88 ਰੁਪਏ ਆ। ਠੀਕ ਹੈ, ਤਾਂ ਹੁਣ ਇਹਦੇ ਵਿੱਚ ਕੀ ਆ, ਬਾਰੰਬਾਰਤਾ ਸਾਰਨੀ ਬਣਾਉਣੀ ਆ ਤੇ ਫਿਰ ਆਇਤ ਚਿੱਤਰ ਬਣਾਉਣਾ। ਤੇ ਆਇਤ ਚਿੱਤਰ ਜੇ ਤੁਹਾਨੂੰ ਦੱਸਿਆ ਸੀ ਕਿ ਗੈਪ ਨਹੀਂ ਦੇਣਾ। ਠੀਕ ਹੈ, ਗੈਪ ਨਹੀਂ ਦੇਣਾ ਹੁੰਦਾ, ਉਹਦੇ ਵਿੱਚ ਜਿਹੜੇ ਆਇਤ ਬਣਾਉਣੀਆਂ ਹੁੰਦੀਆਂ ਉਹ ਇਕੱਠੀਆਂ ਹੀ ਹੁੰਦੀਆਂ। ਦੇਖੋ ਆ ਤੁਹਾਡੇ ਨਾਲ ਹੀ ਆਇਤ ਬਣੀ ਪਈ ਆ ਗ੍ਰਾਫ, ਉਹਦੇ ਵਿੱਚ ਦੇਖੋ ਕੋਈ ਗੈਪ ਨਹੀਂ ਹੈ। ਠੀਕ ਹੈ, ਉਹ ਮੈਂ ਬਾਅਦ 'ਚ ਚਲੋ ਇੱਥੇ ਲਾਈਨ ਆਊਟ ਕਰਦਾ। ਤੋ ਇਹ 'ਚ ਸਭ ਤੋਂ ਪਹਿਲਾਂ ਦੇ ਘੱਟ ਤੋਂ ਘੱਟ ਅਮਾਊਂਟ ਦੇਖ ਲਓ ਕਿੰਨੀ ਆ, ਕਿਉਂਕਿ ਇੱਥੇ ਅੰਤਰਾਲ ਨਹੀਂ, ਅੰਤਰਾਲ ਤੁਹਾਨੂੰ ਦਿੱਤਾ ਹੋਇਆ, ਅੰਤਰਾਲ ਹੈਗਾ 50 ਤੋਂ 100 ਦਾ। ਠੀਕ ਹੈ, 50 ਤੇ 100 ਦਾ ਵਰਗ ਇੰਟਰਵਲ ਹੈਗੇ ਆ। ਤੋ ਤੁਸੀਂ 50 ਤੋਂ 100, ਫਿਰ 100 ਤੋਂ 150, 150 ਤੋਂ 200, 200 ਤੋਂ 250। ਠੀਕ ਹੈ, 150 ਤੋਂ 200, 200 ਤੋਂ 250। ਹੁਣ ਇੱਕ ਚੀਜ਼ ਦਾ ਧਿਆਨ ਰੱਖਣਾ, ਧਿਆਨ ਇਹ ਰੱਖਣਾ ਕਿ ਜੇਕਰ ਤੁਸੀਂ ਇੱਥੇ ਦੇਖੋ, ਇੱਥੇ ਵੀ 200 ਆ ਔਰ ਇੱਥੇ ਵੀ 200 ਆ। ਜੇ ਤਾਂ ਇਹਨੂੰ ਸੌਖਾ ਕਰਨਾ ਤਾਂ ਇੱਥੇ 101 ਕਰ ਲੈਂਦੇ, ਪਰ ਉਹਨਾਂ ਨੇ ਅੰਤਰਾਲ ਇੱਦਾਂ ਜੋ ਦਿੱਤੇ ਆ ਫਿਰ ਉਹੀ ਕਰਨਾ ਹੁੰਦਾ। ਤਾਂ 100 ਇਹਦੇ ਵਿੱਚ ਫਿਰ ਉੱਪਰ ਵਾਲੀ 'ਚ ਕਾਊਂਟ, ਜੇ ਉੱਪਰ ਵਾਲੀ 'ਚ ਕਰਦੇ ਹੋ ਥੱਲੇ ਵਾਲੀ 'ਚ ਨਹੀਂ ਕਰਨਾ। ਜੇ ਥੱਲੇ ਵਾਲੀ 'ਚ ਕਾਊਂਟ ਕੀਤਾ ਹੈ, ਠੀਕ ਹੈ, ਇਹਦਾ ਉੱਪਰ ਵਾਲੀ 'ਚ ਨਹੀਂ ਕਰਨਾ ਫਿਰ 100। ਇਹ ਗੱਲ ਯਾਦ ਰੱਖਣੀ, ਇਹ ਨਹੀਂ ਕਿ ਦੋਨੋਂ ਪਾਸੇ 100 ਲਗਾ ਦੇਣਾ। ਆਇਆ ਸਮਝ? ਠੀਕ ਹੈ, ਤਾਂ ਇਸ ਤਰੀਕੇ ਨਾਲ 50 ਤੋਂ 100, 50 ਤੋਂ 100 ਮਿਲਾਨ ਚਿੰਨ ਦੇਖ ਲਓ। 50 ਤੋਂ 100 ਹੁਣ ਦੇਖ ਲਓ ਕਿਹੜੇ ਕਿਹੜੇ ਆ, 50 ਵਾਲੇ ਇਹ ਆ, 1, 2, 3, 50 ਤੋਂ 100 ਵਾਲੇ ਕੱਢਣੇ ਆ। 1, 2, 3, 4, 5, 5 ਹੀ ਆ ਰਹੇ ਨਾ। ਠੀਕ ਹੈ, ਤਾਂ 5 ਹੈਗੇ ਆ, ਤਾਂ 5 ਅਸੀਂ ਇਹਦੇ ਵਿੱਚ 5 ਮਿਲਾਨ ਚਿੰਨ ਕਿੱਦਾਂ ਕਰਨੇ, 1, 2, 3, 4, 5ਵਾਂ ਇਹ ਹੋ ਗਿਆ। ਠੀਕ ਹੈ, 5 ਵਿਦਿਆਰਥੀਆਂ ਦੀ ਸੰਖਿਆ ਹੋ ਗਈ। ਅੱਗੇ ਹੈਗਾ 100 ਤੋਂ 150, 100 ਤੋਂ 150 ਦੇ ਵਿੱਚ ਕਿਹੜੇ ਕਿਹੜੇ ਆ ਦੇਖ ਲਓ, 100 ਤੋਂ 150। ਹੁਣ 104 ਇਹਦੇ ਵਿੱਚ ਕਾਊਂਟ ਹੋਏਗਾ। ਓਕੇ, 104, ਫਿਰ ਅੱਗੇ ਇੱਦਾਂ ਕਾਊਂਟ ਕਰਦੇ ਕਰਦੇ ਬੱਚੋ ਟੋਟਲ 9 ਹਨ। ਠੀਕ ਹੈ, ਤਾਂ 9 ਨੂੰ ਕਿੱਦਾਂ ਲਿਖਣਾ, ਪਹਿਲਾਂ 5, 1, 2, 3, 4, 5ਵਾਂ ਇੱਦਾਂ ਕਰਨਾ ਕ੍ਰੋਸ। ਠੀਕ ਹੈ, ਉਸ ਤੋਂ ਬਾਅਦ ਅੱਗੇ ਫਿਰ 4, 5 ਤੋਂ ਬਾਅਦ 6, 7, 8, 9, ਤਾਂ ਟੋਟਲ ਕਿੰਨੇ ਹੋ ਗਏ, 9। 150 ਤੋਂ 200 ਕਿੰਨੇ ਹੋ ਗਏ, 4, 1, 2, 3, 4। ਓਕੇ, ਤਾਂ 4 ਦੇ ਵਿੱਚ ਇਹ ਨਹੀਂ ਕਿ ਤੁਸੀਂ ਫਿਰ ਲਾਈਨ ਲਗਾਉਣੀ ਹੈ, ਲਾਈਨ ਲਗਾਤੀ ਕ੍ਰੋਸ ਕਰਤਾ, ਇਹਦਾ ਮਤਲਬ ਉਹ 5 ਬਣ ਗਏ। ਓਕੇ, ਫਿਰ 2 ਹੈਗੇ ਆ, ਤਾਂ ਟੋਟਲ ਗਿਣਤੀ ਕਰ ਲੈਣੀ ਇਹਨਾਂ ਸਾਰਿਆਂ ਦੀ, ਉਹ 20 ਬਣਨੀ ਚਾਹੀਦੀ। ਹੁਣ ਇਹਦਾ ਆਇਤ ਗ੍ਰਾਫ, 50 ਤੋਂ 100 ਦੇ ਵਿੱਚ ਆਇਤ ਗ੍ਰਾਫ, ਇੱਧਰ 2, 4, 6 ਆਪਣੇ ਕੋਲੋਂ ਆਹ ਵੈਲਿਊ ਜਿਹੜੀਆਂ ਨੇ, ਇਹਦੇ ਵਿੱਚੋਂ ਦੇਖ ਲਓ 2 ਮਿਨੀਮਮ ਆ,
9 मैक्सिमम आ, 10 तक लिख होनी है, ठीक है। इतने 10 तक आप लिख लिया तो आ 50 तो 50 ते 100 दे विच जिहड़ा इंटरवल हैगा उस वैल्यू 5 आ बच्चों की, तो आ साढ़े को 5 आ गया ग्राफ के, ठीक है। अगले ग्राफ के वैल्यू जी 9 तक आते 9 तक उपर चल गई, क्योंकि 8 से 9 का गबला 5 जिहड़ा हैगा 5 लाइन वो 9 नूं रिप्रजेंट करनगियां, ठीक है। ओके तो इदे अगला वैल्यू जी के 4 शो करता पाया, उस 200 तो 250 के दो बच्चों शो करता पाया, ठीक है। तो इस तरह डाटा आना सी। अगला क्वेश्चन हैगा दिता, यह सब तो ज्यादा इंपॉर्टेंट है पेपर चाहता हों क्वेश्चन ये, ठीक है, कि दिता गया चित्र है वो 46 विद्यार्थी हैं, इदा के होर भी कोई भी पेपर च आ सकते हैं, ये नहीं कि यही आना है, ठीक है, पर आना चाहिए करना किदा करना है मेन मुद्दा यह होंगे, ठीक है। हाँ जी, वर्ग अंतराल का माप की है, वर्ग अंतराल तुहानू दिता होया किन्ना है दस तो माप पूछा ना, वर्ग अंतराल का माप देखो ये जो इंटरवल हैगा वो हैगा बी 10 तो 20, ठीक है, तो माप जिहड़ा हैगा वो किन्ना आना 20 माइनस 10 बराबर 10, तो वर्ग अंतराल जिहड़ा हैगा वो किन्ना आना 10 आएगा, द माप वर्ग अंतराल बी 10 तो 20 आ, ओके उन्हां दा माप किन्ना हो गया 20 माइनस 10 इक्वल टू 10। अगे किन्ने विद्यार्थियों ने 20 तो घट अंक प्राप्त किए, हाँ जी किन्ने विद्यार्थी जिन्हां दे 20 तो घट अंक प्राप्त होए, देखो 20 तो घट अंक जिहड़े आ प्राप्त करन वाले विद्यार्थी वो सानू हुण डाटा देखना पैना थले अंक लिखे हुआ, ओके इधर विद्यार्थियों की गिणती, तो 20 कित्थे खत्म हो गए आया बच्चों 20, ठीक है, 10 तो 20 वाले किन्ने बच्चे आ 6, तो आंसर किन्ना आ गया फिर 6 आ गया, ठीक है। तो 20 तो अगे तो वधना ही नहीं असी, है ना, साडा 20 इत्थे खत्म हो गया आ वाले ग्राफ दे, इहनू देख के आंसर देता असी किन्ने आ इह बच्चे किन्ने हैगे आ 6 विद्यार्थी हन, ओके ठीक है, इत्थे 6 लिखा होया, ओके जी। उस तो बाद नैक्सट हैगा किन्ने विद्यार्थियों ने 30 तो वध ते 60 तो घट, 30 तो वध 30 कित्थे आ, आ वाला 30 है 30, ठीक है, इत्थे 30 हैगा, 30 तो वध किहड़े विद्यार्थी, एक तो विचों 30 तो वध वाले आ 3 विद्यार्थी इत्थे शो हो रहा है, ठीक है। उस तो बाद अगले आ किन्ने आ, ये है 8 विद्यार्थी, इतों देखना सी, ठीक है, इनू इदा अगे लै जाना, आ 3 आ गया इनू अगे वधाता, ये कि बन गया 8, ठीक है, तो 3 ते 8 किन्ने हो गए 11। उस तो बाद अगे फिर 60 तो घट वाले आ बच्चे होर आ 4, ठीक है, 11 ते 4 किन्ने हो गए 15, ठीक है, देखो कोई औखा काम नहीं, आ तो फ्री दे 6 नंबर आते देख के आंसर देने आ, बस आना चाहिए करना बस, ठीक है। तो 6 नंबर मतलब तुसी देखो हुण तुसी जे अपनी स्ट्रैटेजी बनाओ तो तुसी हर बच्चा जिहड़ा हर बच्चा है वह ग्राफां दे चैप्टर नूं करके 6 नंबर तां इदां ही लै सकदा, ठीक है, ये सवाल नहीं गलत करने, ये 6 मार्क्स पूरे होंगे, MCQ का इन्ना ज़्यादा इशू नहीं होंगे, एक अद्धा गलत भी हो गया कोई गल नहीं, ये 6 नंबर गए तो देखो कितने नंबर जाने, ठीक है, समझ में आई गल कि नहीं, 6 नंबर वाला कभी भी गलत नहीं करना, 6 नंबर वाले करी दे भी पहला होंगे पेपर च, ठीक है, जे सीरियल वाइज करना कोई नहीं, तुहाडे को बथेरा टाइम हुंदा पेपर कर सकदे। अगला हैगा जेकर पास होने लई लोड़ींदे अंक 30 हन तां किन्ने विद्यार्थी फेल होए, हाँ जी 30 अंक लोड़ींदे आ तां किन्ने विद्यार्थी फेल होए, अंक लोड़ींदे अंक 30 हन तां किन्ने विद्यार्थी फेल होए, 30 तो घट वाले सारे ही फेल हो गए फिर, ठीक है, 30 तो घट वाले किहड़े किहड़े आ, इत्थे हुण साडा सारा हौच पौच हो गया, इत्थे 10 तो 20 वाले किन्ने सीगे, 10 तो 20 वाले बच्चों सीगे 4, 10 तो 20 वाले, एक मिनट जरा मैं उन्होंने कर लैन दो ग्राफ देख लें, यस ये आ गया, लो बच्चो 10 तो 20 वाले किन्ने विद्यार्थी 6 आ, ठीक है, आ देखो 10 तो 20 वाले फेल होए टोटल किन्ने, 20 तो 30 तो पहला पहला आ 30 विद्यार्थी आ, 30 विद्यार्थी 30 अंक सॉरी 30 अंक इतने आ रहा है, तो 30 कहते भी घट तो ये क्वेश्चन हैगा कि पास होने लिए घट्टो घट किन्ने अंक चाहिए 30, तो 30 तो घट वाले किहड़े किहड़े आ, एक तो 10 विद्यार्थी तो आ हो गए 20 तो 30 वाले, तो 10 तो 20 वाले किन्ने आ 6, तो 10 जमा 6 किन्ने हो गए बच्चों 16 विद्यार्थी जिहड़े आ क्लास चो फेल हो गए 40 दे विचों, ओके ठीक है, तो अपनी क्लास च देख लो तुहाडी च किन्ने आ, तो जे 16 तुहाडे चो फेल हो गए तो बचने किहड़े, इस करके पढ़ लो। हाँ जी अगला क्वेश्चन हैगा हुण किसी होस्टल विच वख वख बोलियां बोलण वाले विद्यार्थियों की संख्या हेठ लिखे अनुसार है, हाँ जी विद्यार्थी वख वख बोलियां बोलते हैं हिंदी पंजाबी अंग्रेजी मराठी तमिल बंगाली, कुल विद्यार्थी किन्ने हो गए 72, टोटल विद्यार्थी किन्ने आ
72 ਹਨ ਠੀਕ ਹੈ ਤਾਂ ਇਹਦੇ ਵਿੱਚ ਪਾਈ ਚਾਰਟ ਬਣਾਉਣਾ ਆਇਆ ਪਾਈ ਚਾਰਟ ਇਹ ਆਨਸਰ ਆ ਥੱਲੇ ਕਿੱਦਾਂ ਕਰਨਾ ਹੈ ਪਹਿਲਾਂ ਤੇ ਫਾਰਮੂਲਾ ਪਤਾ ਹੋਵੇ ਇੱਕ ਭਾਗ ਦਾ ਕੇਂਦਰੀ ਕੋਣ ਬਣਾਉਣਾ ਫਾਰਮੂਲਾ ਕੀ ਹੈ ਇੱਕ ਹਿੱਸੇ ਦਾ ਮੁੱਲ ਬਟਾ ਸਾਰੇ ਹਿੱਸਿਆਂ ਦਾ ਮੁੱਲ ਦਾ ਜੋੜ ਗੁਣਾ 360 ਪਹਿਲਾਂ ਵਿਦਿਆਰਥੀਆਂ ਦੀ ਗਿਣਤੀ ਲਿਖ ਲਓ ਹਿੰਦੀ ਪੰਜਾਬੀ ਅੰਗਰੇਜ਼ੀ ਤੁਸੀਂ ਥੱਲੇ ਲਿਖ ਲੈਣਾ ਮੈਂ ਇੱਧਰ ਲਿਖਤਾ ਮਰਾਠੀ ਤਮਿਲ ਬੰਗਾਲੀ 10 ਵਿਦਿਆਰਥੀ ਹਿੰਦੀ ਬੋਲਦੇ 30 ਵਿਦਿਆਰਥੀ ਪੰਜਾਬੀ 20 ਵਿਦਿਆਰਥੀ 12 ਵਿਦਿਆਰਥੀ ਅੰਗਰੇਜ਼ੀ ਮਰਾਠੀ ਵਾਲੇ 9 ਤਮਿਲ ਵਾਲੇ 7 ਬੰਗਾਲੀ ਵਾਲੇ 7 ਠੀਕ ਹੈ ਤਾਂ ਹੁਣ ਕੁੱਲ ਭਾਗ ਕਿੰਨਾ ਆ ਕੁੱਲ ਭਾਗ 72 ਆ 72 ਨਾਲ ਸਾਰਿਆਂ ਨੂੰ ਕੀ ਕਰ ਦੇਣੀ ਭਾਗ ਓਕੇ ਉਹ ਕੀ ਬਣ ਗਿਆ ਉਹ ਬਣ ਗਿਆ ਭਿੰਨ ਭਾਗ ਠੀਕ ਹੈ ਭਿੰਨ ਭਾਗ ਜਾਂ ਭਿੰਨ ਠੀਕ ਹੈ ਤਾਂ ਇਹਨੂੰ ਸੋਲਵ ਕਰ ਲੈਣਾ ਉਹ ਤੋਂ ਬਾਅਦ ਕੇਂਦਰੀ ਕੋਣ ਬਣਾ ਲਈ 360 ਨਾਲ ਕੀ ਕਰ ਦੇਣੀ ਆ ਗੁਣਾ 360 ਨਾਲ ਗੁਣਾ ਕਰਕੇ ਇਹਨੂੰ ਸੋਲਵ ਕਰ ਲੈਣਾ ਸੋਲਵ ਕਰਨਾ ਔਖਾ ਕੰਮ ਨਹੀਂ ਦੇਖੋ 36 ਤਾਂ ਇਹਨਾਂ ਸਿੱਧਾ ਹੀ ਘੱਟ ਗਿਆ ਨਾ ਇੱਥੇ 10 ਵਜਿਆ 10 ਗੁਣਾ 5 ਕਿੰਨੇ 50 ਹੋ ਗਏ ਠੀਕ ਹੈ ਇੱਥੇ ਵੀ 36 ਆ 36 ਜਿਹੜਾ ਆ ਸਿੱਧਾ ਹੀ ਘੱਟਦਾ ਪਿਆ ਓਕੇ ਤਾਂ 36 ਅਗਰ ਸਿੱਧਾ ਹੀ ਘੱਟਦਾ ਪਿਆ ਤਾਂ ਸਿੱਧਾ ਹੀ ਐਂਗਲ ਤੁਹਾਡੇ ਕੋਲ ਆ ਜਾਣਾ ਹੈਗਾ ਕੋਈ ਔਖਾ ਕੰਮ ਨਹੀਂ 36 ਇੱਥੇ ਵੀ 10 ਆ ਗਿਆ 150 ਐਂਗਲ ਆ ਗਿਆ ਤੇ ਆਹ 6 6 36 60 ਆ ਗਿਆ ਉਸ ਤੋਂ ਬਾਅਦ ਇਹ 45 ਤੇ ਘੱਟ ਹੋਣਾ 360 8 ਨਾਲ ਠੀਕ ਹੈ 360 72 ਨਾਲ ਸਿੱਧਾ ਹੀ ਘੱਟ ਦਿਓ ਪਹਿਲਾਂ ਤੇ ਠੀਕ ਹੈ 36 ਦੂਣ 72 ਹੁੰਦੇ ਨੇ ਤੇ ਥੱਲੇ 2 ਆ ਜਾਣੇ ਉੱਪਰ ਇੱਥੇ ਆ ਜਾਏਗਾ 10 ਠੀਕ ਹੈ ਫਿਰ ਉਸ ਤੋਂ ਬਾਅਦ ਇਹਨੂੰ 5 ਨਾਲ ਕੱਢਦੇ 70 50 35 ਐਂਗਲ ਆ ਗਿਆ ਜਦੋਂ ਇਹਨੂੰ ਸੋਲਵ ਕਰੂੰਗੇ ਆਹ ਜਿਹੜੇ ਕੋਨ ਬਣੇ ਆ ਇਹ ਕੋਨ 300 ਇਹਨਾਂ ਦਾ ਜੋੜ 360 ਬਣਨਾ ਚਾਹੀਦਾ ਠੀਕ ਹੈ ਫਿਰ ਤੁਹਾਡਾ ਆਨਸਰ ਸਹੀ ਆ ਇਹ ਕਨਸੈਪਟ ਯਾਦ ਰੱਖਣਾ ਠੀਕ ਹੈ 360 ਬਣਨਾ ਚਾਹੀਦਾ ਫਿਰ ਹੁਣ ਐਂਗਲ ਜਿਹੜੇ ਆ 150 ਤੁਹਾਨੂੰ ਪਤਾ 180 ਤੋਂ ਘੱਟ ਹੁੰਦਾ ਠੀਕ ਹੈ ਤੋ ਪਰ 90 ਡਿਗਰੀ ਤੋਂ ਜ਼ਿਆਦਾ ਹੋਊ ਤੇ ਇਹ ਜ਼ਿਆਦਾ ਖੋਲ ਦੇਣਾ ਪੰਜਾਬੀ ਦਾ 150 ਐਂਗਲ ਸੀਗਾ ਉਹ ਲਿਖਤਾ ਹਿੰਦੀ ਦਾ 50 ਆ ਛੋਟਾ ਕਰ ਦੇਣਾ ਬੰਗਾਲੀ 10 20 ਆ ਗਿਆ ਠੀਕ ਹੈ ਤਮਿਲ ਦੇ 35 ਆਪਣੇ ਅਕੋਰਡਿੰਗਲੀ ਐਂਗਲ ਵਾਈਜ਼ ਇਹਨੂੰ ਸਰਕਲ 'ਚ ਲਗਾ ਦੇਣਾ ਠੀਕ ਹੈ ਅਗਲਾ ਕੁਸ਼ਚਨ ਹੁਣ ਇੱਦਾਂ ਦਾ ਹੀ ਆ ਇਹ 'ਚ ਹੈਗਾ ਕਿ ਪਾਈ ਚਾਰਟ ਵਿੱਚ ਕਿਸੇ ਪਰਿਵਾਰ ਦੇ 1 ਮਹੀਨੇ ਵਿੱਚ ਖਰਚ ਜਿਹੜਾ ਹੈਗਾ ਉਹਨੂੰ ਦਰਸਾ ਰਿਹਾ ਪਰਿਵਾਰ ਦਾ ਕੱਪੜਿਆਂ ਉੱਪਰ ਖਰਚਾ ਜਿਹੜਾ ਆ 1650 ਰੁਪਏ ਹੋਏ ਆ ਤੇ ਪਰਿਵਾਰ ਦਾ ਕੁੱਲ ਖਰਚਾ ਕਿੰਨਾ ਸੀ ਹਰੇਕ ਮਦ ਉੱਪਰ ਖਰਚ ਪਤਾ ਕਰੋ ਠੀਕ ਹੈ ਦੇਖੋ ਆਹ ਖਰਚਾ ਨਾਲ ਤੁਹਾਨੂੰ ਚਿੱਤਰ ਦਿੱਤਾ ਹੋਇਆ ਕਿ ਉਹਨਾਂ ਨੇ ਜਿਹੜੇ ਕੱਪੜਿਆਂ ਤੇ 36% ਐਂਗ 36% 36 ਡਿਗਰੀ ਐਂਗਲ ਸ਼ੋ ਕਰ ਰਿਹਾ ਪਾਈ ਚਾਰਟ ਵਿੱਚ ਬੱਚਤ ਉਹਨਾਂ ਨੇ 54 ਡਿਗਰੀ ਕੀਤੀ ਆ ਜਿਹੜੀ ਸ਼ੋ ਹੋ ਰਹੀ ਆ ਕਿਰਾਇਆ ਉਹਨਾਂ 90% ਭੋਜਨ ਜਿਹੜਾ 108 ਤੇ ਬਾਕੀ ਜਿਹੜੇ ਆ ਹੋਰ ਖਰਚੇ 72 ਆ ਰਹੇ ਠੀਕ ਹੈ 72 ਡਿਗਰੀ ਨਾਲ ਸ਼ੋ ਹੋ ਰਹੇ ਆ ਤੋ ਹੁਣ ਕੱਢਣੇ ਕਿੱਦਾਂ ਦੇਖੋ ਇੱਥੇ ਕੁੱਲ ਖਰਚਾ ਤੁਹਾਨੂੰ ਦੇ ਦਿੱਤਾ ਕੱਪੜਿਆਂ ਦਾ 1650 ਰੁਪਏ ਠੀਕ ਹੈ ਤੋ ਪਰਿਵਾਰ ਦਾ ਕੁੱਲ ਖਰਚ ਕੱਢਣਾ ਹੁਣ ਪਹਿਲਾਂ ਇੱਥੋਂ ਨਿਕਲਣਾ ਕਿੱਦਾਂ ਨਿਕਲਣਾ ਆਹ ਫਾਰਮੂਲਾ ਲਗਾ ਕੇ ਇਹ ਥੋੜ੍ਹਾ ਜਿਹਾ ਔਖਾ ਕੁਸ਼ਚਨ ਆ ਇਹ 'ਚ 360 ਉੱਪਰ ਰੱਖਣੇ ਆ 36 ਜਿਹੜਾ ਇਹਦਾ ਕੋਨ ਸੀਗਾ ਠੀਕ ਹੈ ਕੱਪੜਿਆਂ ਦਾ ਉਹ ਥੱਲੇ ਰੱਖਣਾ ਕੱਪੜਿਆਂ ਦਾ ਖਰਚਾ ਕਿੰਨਾ ਸੀ 1650 ਰੁਪਏ ਉਹ ਨਾਲ ਰੱਖ ਕੇ ਇਹਦਾ ਮਤਲਬ 1600 ਰੁਪਈਆ ਉਹਨਾਂ ਦੀ ਕੁੱਲ ਆਮਦਨ ਸੀ ਜਾਂ ਕੁੱਲ ਸੋਰੀ ਖਰਚਾ ਸੀਗਾ ਠੀਕ ਹੈ ਕੁੱਲ ਖਰਚਾ ਇੰਨਾ ਹੋਇਆ ਜਿਹਦੇ ਵਿੱਚ ਉਹ 1650 ਦੇ ਉਹਨਾਂ ਨੇ ਕੱਪੜੇ ਲੈ ਲਏ ਹੁਣ ਬਾਕੀ ਕੱਢਣੇ ਬਾਕੀ ਕੱਢਣ ਦਾ ਤਰੀਕਾ ਕੀ ਆ ਬਾਕੀ ਖਰਚ ਭੋਜਨ ਤੇ ਖਰਚ ਕਿੱਦਾਂ ਕੱਢਿਆ ਭੋਜਨ ਤੇ ਖਰਚ ਕੱਢਣਾ 108 ਭੋਜਨ ਦੇ ਕਿੰਨਾ ਕੋਨ ਬਣਦਾ ਪਿਆ 108 108 ਬਟਾ 360 ਗੁਣਾ 1650 ਤੇ ਆਹ ਖਰਚਾ ਨਿਕਲ ਗਿਆ ਇਹਦੀ ਬੱਚਤ ਦਾ ਇਹਦੀ ਕਿਰਾਏ ਦਾ ਇਹਦੀ ਕੱਪੜਿਆਂ ਦਾ ਤੇ ਇਹਦੀ ਬਾਕੀਆਂ ਦਾ ਉਹ ਸਾਰਿਆਂ ਦਾ ਜੋੜ ਜਿਹੜਾ ਹੈ 1650 ਵਿੱਚ ਐਡ ਕਰ ਦਿਓ ਸਾਰਿਆਂ ਦਾ ਜੋੜ ਜਿਹੜਾ ਹੈਗਾ 1650 ਬਣਨਾ ਚਾਹੀਦਾ ਠੀਕ ਹੈ ਤਾਂ ਫਿਰ ਆਨਸਰ ਆਉਣਾ ਹੈਗਾ ਓਕੇ ਇੱਦਾਂ ਹੈਗਾ ਕੁਸ਼ਚਨ ਹੈ ਅਗਲੇ ਵਿੱਚ ਵੀ ਬੱਚੋ ਇਸੇ ਤਰ੍ਹਾਂ ਹੀ ਪਾਈ ਚਾਰਟ ਦਿੱਤਾ ਗਿਆ ਹੈ ਅੰਕ ਦਰਸਾਏ ਗਏ ਹਨ 880 ਅੰਕ ਪ੍ਰਾਪਤ ਕੀਤੇ ਤਾਂ ਹਰੇਕ ਵਿਸ਼ੇ ਦੇ ਅੰਕ ਪਤਾ ਕਰੋ ਵਿਸ਼ੇ ਦਾ ਕੇਂਦਰੀ ਕੋਣ ਕਿੰਨਾ ਆ 360 ਗੁਣਾ ਕੁੱਲ ਅੰਕ ਕਿੰਨੇ 880 ਵਿਸ਼ੇ ਦਾ ਕੇਂਦਰੀ ਕੋਣ ਜਿੱਦਾਂ ਹੈਗਾ 108 ਬਟਾ 360 ਗੁਣਾ 880 ਉੱਥੋਂ ਫਿਰ ਅੰਕ ਜਿਹੜੇ ਆ ਉਹ ਤੁਸੀਂ ਪਤਾ ਕਰ ਲੈਣੇ ਤੇ ਸਾਰੇ ਜੋੜ ਲੈਣੇ ਆ ਜੋੜ ਕੇ 880 ਬਣਨੇ ਚਾਹੀਦੇ ਠੀਕ ਹੈ 880 ਬਣਨੇ ਚਾਹੀਦੇ ਅਗਲਾ ਕੁਸ਼ਚਨ ਬਹੁਤ ਇੰਪੋਰਟੈਂਟ ਆ ਔਰ ਸੌਖਾ ਵੀ ਆ ਕਿ ਜੇਕਰ ਇੱਕ ਪਾਸੇ ਨੂੰ ਸੁੱਟਿਆ ਜਾਵੇ ਤਾਂ ਸੰਭਾਵਨਾ ਪਤਾ ਕਰੋ 3 ਤੋਂ ਛੋਟੀ ਸੰਖਿਆ ਪਾਸੇ ਨੂੰ ਛੁੱਟਿਆ ਪਾਸੇ ਦੇ ਵਿੱਚ ਕੀ ਆ 1 2 3 4 5 6 ਤੋ 3 ਤੋਂ ਛੋਟੀ ਸੰਖਿਆ ਕਿਹੜੀ ਆ ਇੱਕ 1 ਆ 1 2 ਆ ਕੁੱਲ ਸੰਖਿਆਵਾਂ ਕਿੰਨੀਆਂ ਹੋ ਗਈਆਂ 2 ਠੀਕ ਹੈ ਕੁੱਲ ਸੰਖਿਆਵਾਂ ਕਿੰਨੀਆਂ ਹੋ ਗਈਆਂ 2 ਹੋ ਗਈਆਂ ਠੀਕ ਹੈ ਤੇ ਟੋਟਲ 3 ਤੋਂ ਛੋਟੀ ਸੰਖਿਆ ਪੁੱਛੀ ਆ ਨਾ ਠੀਕ ਹੈ ਤੇ 3 ਤੋਂ ਛੋਟੀ ਸੰਖਿਆ ਅਨੁਕੂਲਨ ਪਰਿਣਾਮਾਂ ਦੀ ਗਿਣਤੀ 2 ਬਣ ਗਈ
ਕੁੱਲ ਪਰਿਣਾਮਾਂ ਦੀ ਗਿਣਤੀ ਜਿਹੜੀ ਆ ਉਹ ਕਿੰਨੀ ਹੈ, ਨੌ ਸੋਰੀ ਛੇ, ਠੀਕ ਹੈ, ਕੁੱਲ ਕਿੰਨੇ ਆ ਛੇ, ਤੋ ਦੋ ਵਟਾ ਛੇ ਕਿੰਨਾ ਆ ਗਿਆ, ਇੱਕ ਵਟਾ ਤਿੰਨ, ਇਹ ਆਂਸਰ ਆ ਗਿਆ। ਅੱਗੇ ਹੈਗਾ ਪੰਜ ਤੋਂ ਵੱਡੀ ਸੰਖਿਆ, ਪੰਜ ਤੋਂ ਵੱਡੀ ਸੰਖਿਆ ਕਿਹੜੀ ਆ, ਛੇ ਹੀ ਆ। ਕਰਨਾ ਇੱਦਾਂ ਆ, ਪਹਿਲਾਂ ਇੱਕ ਦੋ ਤਿੰਨ ਚਾਰ ਪੰਜ ਛੇ ਲਿਖ ਲੈਣੇ, ਤੋ ਇੱਕ ਹੀ ਸੰਖਿਆ ਆ, ਇੱਕ ਵਟਾ ਛੇ ਆ ਗਿਆ ਆਂਸਰ ਫਿਰ ਸਿੱਧਾ ਹੀ, ਠੀਕ ਹੈ। ਅੱਗੇ ਹੈਗਾ ਸੰਖਿਆ ਚਾਰ ਹੋਵੇਗੀ, ਸੰਖਿਆ ਚਾਰ ਕਿੰਨੀ ਵਾਰ ਆ ਰਿਹਾ ਇੱਕ ਪਾਸੇ ਵਿੱਚ, ਇੱਕ ਵਾਰੀ ਆਊ, ਤੋ ਇਹ ਵੀ ਆਂਸਰ ਕਿੰਨਾ ਆ ਗਿਆ, ਇੱਕ ਵਟਾ ਛੇ। ਦੇਖੋ ਕਿੰਨਾ ਸੌਖਾ, ਛੇ ਨੰਬਰ ਫ੍ਰੀ ਦੇ ਆ ਲਿਖਣ ਵਾਲਾ ਤਰੀਕਾ। ਬਾਕੀ ਵਿੱਚ ਵਾਲੀਆਂ ਗੱਲਾਂ ਰਹਿਣ ਦੇਣੀਆਂ, ਜਿਹੜੀ ਮੈਂ ਜੇ ਤਾਂ ਟਿੱਕ ਲਾਏ ਆ ਸਿਰਫ ਇਹੀ ਲਿਖਣਾ ਤੇ ਫਾਰਮੂਲਾ ਲਿਖਣਾ ਬਸ, ਠੀਕ ਹੈ। ਇਹ ਸਾਰਿਆਂ ਨੂੰ ਆਉਣਾ ਚਾਹੀਦਾ, ਸੱਤਵੀਂ ਤੇ ਅੱਠਵੀਂ ਕਲਾਸ ਦੋਨਾਂ ਲਈ ਇੰਪੋਰਟੈਂਟ ਕੁਸ਼ਚਨ ਆ। ਅਗਲਾ ਵੀ ਬੱਚੋ ਕੁਛ ਇੱਦਾਂ ਹੀ ਆ, ਇਹ ਵੀ ਇੰਪੋਰਟੈਂਟ ਆ ਕਿ ਇੱਕ ਥੈਲੇ ਵਿੱਚ ਪੰਜ ਨੀਲੇ ਬਾਂਟੇ ਆ, ਠੀਕ ਹੈ, ਇੱਕ ਦੋ ਤਿੰਨ ਚਾਰ ਪੰਜ, ਪੰਜ ਨੀਲੇ ਬਾਂਟੇ ਆ, ਅੱਠ ਜਿਹੜੇ ਆ ਉਹ ਹਰੇ ਬਾਂਟੇ ਆ, ਠੀਕ ਹੈ, ਕਿਹੜੇ ਰੰਗ ਦੇ, ਹਰੇ ਰੰਗ ਦੇ ਬਾਂਟੇ ਹਨ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਦੋ ਦੋ ਚਾਰ ਦੋ ਛੇ ਦੋ ਅੱਠ, ਠੀਕ ਹੈ, ਤੇ ਪੰਜ ਸੱਤ ਜਿਹੜੇ ਆ ਪੀਲੇ ਬਾਂਟੇ ਹਨ, ਪੀਲੇ ਬਣਾਉਣੇ ਔਖੇ ਹੋਣੇ ਇੱਥੇ, ਬਾਕੀ ਤਾਂ ਬਣ ਜਾਣੇ, ਹਾਂਜੀ ਦਿਖਣੇ ਨਹੀਂ, ਚਲੋ ਇੱਦਾਂ ਕਰਦੇ ਹਾਂ ਪੂਰਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਸੱਤ ਹੀ ਸੀਗੇ ਨਾ, ਸੱਤ ਪੀਲੇ ਬਾਂਟੇ ਹਨ, ਠੀਕ ਹੈ। ਤੋ ਜੇਕਰ ਹੁਣ ਕਹਿੰਦੇ ਬਾਂਟਿਆਂ ਨੂੰ ਕੱਢਿਆ ਜਾਵੇ ਬਾਹਰ, ਤਾਂ ਫਿਰ ਕੀ ਹੋਣਾ, ਫਿਰ ਨੀਲੇ ਬਾਂਟੇ ਆਉਣ ਦੀ ਸੰਭਾਵਨਾ ਦੱਸਣੀ ਆ। ਨੀਲੇ ਬਾਂਟੇ ਟੋਟਲ ਕਿੰਨੇ ਬਾਂਟੇ ਹੋ ਗਏ, ਟੋਟਲ ਹੋ ਗਏ ਆਹ ਕਿੰਨੇ ਸੀ, ਪੰਜ, ਇਹ ਸੀ ਅੱਠ, ਔਰ ਇਹ ਕਿੰਨੇ ਸੀ, ਸੱਤ, ਅੱਠ ਸੱਤ, ਚਾਰ ਲਾਲ ਬਾਂਟੇ ਵੀ ਸੀਗੇ, ਆਹ ਵੀ ਰਹਿ ਗਿਆ ਵੀ, ਚਾਰ ਲਾਲ ਬਾਂਟੇ ਰਹਿ ਗਏ, ਠੀਕ ਹੈ। ਤੋ ਟੋਟਲ ਕਿੰਨੇ ਹੋ ਗਏ, ਚਾਰ, ਇਹ ਵੀ ਜੋੜ ਲਓ, ਤਾਂ ਇਹ ਬਣ ਗਏ ਚੌਵੀ, ਅੱਠ ਸੱਤ ਪੰਦਰਾਂ ਪੰਜ ਵੀਹ, ਵੀਹ ਤੇ ਚਾਰ ਚੌਵੀ, ਠੀਕ ਹੈ। ਤੋ ਚੌਵੀ ਬਾਂਟੇ ਟੋਟਲ ਆ, ਉਹਨਾਂ ਵਿੱਚੋਂ ਨੀਲੇ ਬਾਂਟੇ ਕਿੰਨੇ ਆ, ਦੇਖੋ ਪੰਜ, ਨੀਲੇ ਕਿੰਨੇ ਆ ਪੰਜ, ਕਰਨਾ ਇੱਦਾਂ ਹੁੰਦਾ ਪੇਪਰ 'ਚ, ਠੀਕ ਹੈ। ਤੋ ਪੰਜ ਵਟਾ ਚੌਵੀ ਆਂਸਰ ਆ ਗਿਆ, ਓਕੇ। ਅੱਗੇ ਪੁੱਛਿਆ ਹਰਾ ਬਾਂਟੇ, ਹਰੇ ਬਾਂਟੇ, ਹਰੇ ਬਾਂਟੇ ਕਿੰਨੇ ਆ, ਦੇਖੋ ਅੱਠ, ਉਹ ਕਿੰਨਾ ਆਂਸਰ ਆ ਗਿਆ, ਅੱਠ ਵਟਾ ਚੌਵੀ, ਅੱਠ ਵਟਾ ਚੌਵੀ ਅੱਠ ਹੁੰਦੀ ਹੈ ਚੌਵੀ, ਇੱਕ ਵਟਾ ਤਿੰਨ ਆ ਗਿਆ। ਅਗਲਾ ਕੁਸ਼ਚਨ ਹੈਗਾ ਲਾਲ ਬਾਂਟੇ, ਲਾਲ ਕਿੰਨੇ ਆ, ਚਾਰ, ਤੋ ਕੀ ਆ ਜਾਣਾ, ਚਾਰ ਵਟਾ ਚੌਵੀ, ਠੀਕ ਹੈ। ਅੱਗੇ ਪੁੱਛਿਆ ਉਹਨਾਂ ਨੇ ਕੀ ਆ, ਪੀਲਾ ਬਾਂਟਾ ਹੋਵੇ, ਪੀਲੇ ਕਿੰਨੇ, ਸੱਤ, ਆਂਸਰ ਕੀ ਆ ਗਿਆ, ਸੱਤ ਵਟਾ ਚੌਵੀ। ਅੱਗੇ ਹੈਗਾ ਨੀਲਾ ਬਾਂਡਾ ਨਾ ਹੋਵੇ, ਨੀਲਾ ਬਾਂਡਾ ਨਾ ਹੋਵੇ, ਨਾ ਹੋਵੇ ਨੀਲੇ ਕਿੰਨੇ ਆ, ਪੰਜ, ਚੌਵੀਆਂ ਚੋਂ ਪਹਿਲਾਂ ਪੰਜ ਘਟਾਓ, ਕਿੰਨੇ ਬਚੇ, ਉੱਨੀ, ਤੋ ਉੱਨੀ ਵਟਾ ਚੌਵੀ ਆਇਆ ਆਂਸਰ। ਆਇਆ ਹੁਣ ਕੁਸ਼ਚਨ ਜਿਹੜਾ ਜਿਹੜਾ ਟ੍ਰਿਕੀ ਹੈਗਾ, ਠੀਕ ਹੈ। ਅਗਲਾ ਹੈਗਾ ਲਾਲ ਬਾਂਡਾ ਨਾ ਹੋਵੇ, ਲਾਲ ਕਿੰਨੇ ਆ, ਚਾਰ, ਚੌਵੀਆਂ ਚੋਂ ਚਾਰ ਕੱਢ ਦਿਓ, ਵੀਹ ਬਚੇ, ਠੀਕ ਹੈ। ਤੋ ਵੀਹ ਵਟਾ ਚੌਵੀ, ਪੰਜ ਵਟਾ ਛੇ ਆ ਗਿਆ ਆਂਸਰ ਹੈ, ਓਕੇ, ਇੱਦਾਂ ਹੈ ਜੀ, ਠੀਕ ਹੈ। ਸੋ ਇਹਨੂੰ ਚੰਗੀ ਤਰ੍ਹਾਂ ਕਰੀਓ, ਪੌਜ਼ ਕਰਕੇ ਫੇਰ ਕਰੀਓ, ਹਾਂਜੀ। ਨੈਕਸਟ ਕੁਸ਼ਚਨ ਵੀ ਇੱਦਾਂ ਹੀ ਆ ਕਿ ਪੱਚੀ ਕਾਰਡ ਜਿਹਨਾਂ ਉੱਪਰ ਇੱਕ ਦੋ ਤਿੰਨ ਚਾਰ ਪੰਜ ਤੋਂ ਲੈ ਕੇ ਪੱਚੀ ਤੱਕ ਲਿਖਿਆ ਹੋਇਆ ਹੈ, ਤਾਂ ਉਹਨੂੰ ਸੰਖਿਆ, ਉਹਨਾਂ ਨੂੰ ਆਪਾਂ ਬਕਸ ਦੇ ਵਿੱਚ ਪਾ ਦਿੱਤਾ, ਚੰਗੀ ਤਰ੍ਹਾਂ ਮਿਲਾਇਆ, ਤੇ ਫਿਰ ਇੱਕ ਬੱਚੇ ਨੂੰ ਕਹਿ ਲਓ, ਵਿਅਕਤੀ ਨੂੰ ਕਹਿ ਲਓ, ਕਾਰਡ ਕੱਢਣ ਲਈ ਬੁਲਾਇਆ ਗਿਆ, ਤੇ ਪਤਾ ਕਰੋ ਕਿ ਕਾਰਡ ਉੱਪਰ ਸੰਖਿਆ ਹੋਵੇਗੀ, ਹਾਂਜੀ ਟਾਂਗ ਸੰਖਿਆ, ਦੇਖੋ ਇੱਕ ਦੋ ਤਿੰਨ ਚਾਰ ਆਹ ਥੱਲੇ ਲਿਖੀਆਂ ਹੋਈਆਂ, ਠੀਕ ਹੈ। ਇਹਦੇ ਵਿੱਚ ਟਾਂਗ ਸੰਖਿਆਵਾਂ ਦੀ ਗਿਣਤੀ ਕੱਢੋ ਪਹਿਲਾਂ, ਟਾਂਗ ਕਿਹੜੀਆਂ ਕਿਹੜੀਆਂ ਨੇ, ਇੱਕ ਦੋ ਤਿੰਨ ਚਾਰ ਪੰਜ, ਠੀਕ ਹੈ, ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ, ਤੇਰਾਂ ਸੰਖਿਆਵਾਂ ਜਿਹੜੀਆਂ ਨੇ ਉਹ ਟਾਂਗ, ਟਾਂਗ ਕਿਹੜੀਆਂ ਹੁੰਦੀਆਂ ਜਿਹੜੀਆਂ ਦੋ ਨਾਲ ਭਾਗ ਨਹੀਂ ਹੁੰਦੀਆਂ। ਸੋ ਤੇਰਾਂ ਵਟਾ ਕਿੰਨਾ ਆ ਗਿਆ ਆਂਸਰ, ਪੱਚੀ, ਟਾਂਗ ਸੰਖਿਆ, ਠੀਕ ਹੈ। ਜਿਸਤ ਸੰਖਿਆਵਾਂ ਕਿੰਨੀਆਂ, ਤੇਰਾਂ ਜੇ ਟਾਂਗ ਆ ਗਈਆਂ ਤੇ ਬਾਰਾਂ ਵਿੱਚੋਂ ਰਹਿ ਗਈਆਂ, ਫਿਰ ਕਿਹੜੀਆਂ ਬਾਰਾਂ ਰਹਿ ਗਈਆਂ, ਕਿਹੜੀਆਂ, ਜਿਸਤ ਸੰਖਿਆਵਾਂ, ਠੀਕ ਹੈ, ਜੋ ਦੋ ਨਾਲ ਭਾਗ ਜੋ ਹੋਣੀਆਂ, ਤੋਂ ਇਹ ਆ ਜਾਣਾ ਬਾਰਾਂ ਵਟਾ ਪੱਚੀ। ਅੱਗੇ ਪੰਜ ਨਾਲ ਵੰਡੀ ਜਾਣ ਵਾਲੀ, ਪੰਜ ਨਾਲ ਕਿਹੜੀ ਕਿਹੜੀ ਵੰਡ ਹੋਣੀ, ਜੇ ਤੇ ਮੈਂ ਚੱਕਰ ਲਾਉਣ ਲੱਗਾ, ਪੰਜ ਵੰਡ ਹੋਣਾ, ਦਸ ਵੰਡ ਹੋਣਾ, ਪੰਦਰਾਂ, ਠੀਕ ਹੈ, ਵੀਹ, ਪੰਜ ਦਾ ਪਹਾੜਾ ਦੇਖ ਲਓ, ਕਿੰਨੇ ਸਰਕਲ ਆਏ, ਇੱਕ ਦੋ ਤਿੰਨ ਚਾਰ ਪੰਜ, ਤੋਂ ਪੰਜ ਵਟਾ ਕਿੰਨੇ ਹੋ ਗਏ, ਪੱਚੀ, ਤੋਂ ਇਹ ਬਣ ਗਿਆ ਇੱਕ ਵਟਾ ਪੰਜ, ਠੀਕ ਹੈ। ਉਸ ਤੋਂ ਬਾਅਦ ਅੱਗੇ ਇੱਕ ਅਭਾਜ ਸੰਖਿਆ, ਅਭਾਜ, ਅਭਾਜ ਜਿਹੜੀ ਆਪ ਇੱਕ ਤੋਂ ਇਲਾਵਾ ਜਾਂ ਆਪਣੇ ਆਪ ਨਾਲ ਹੀ ਭਾਗ ਹੁੰਦੀ ਹੈ, ਠੀਕ ਹੈ। ਤਾਂ ਉਹਦੇ ਵਿੱਚ ਇੱਕ ਸੰਖਿਆ ਨਹੀਂ ਆਉਣੀ, ਬਾਕੀ ਸਾਰੀਆਂ ਜਾਣੀਆਂ, ਜਿਹੜੀਆਂ ਕਿ ਦੋ ਹੋ ਗਿਆ, ਤਿੰਨ ਹੋ ਗਿਆ, ਠੀਕ ਹੈ, ਇੱਦਾਂ ਹੀ ਪੰਜ ਹੋ ਗਿਆ, ਫਿਰ ਸੱਤ ਹੋ ਗਿਆ, ਠੀਕ ਹੈ, ਫਿਰ ਉਸ ਤੋਂ ਬਾਅਦ ਗਿਆਰਾਂ, ਗਿਆਰਾਂ ਤੋਂ ਬਾਅਦ ਤੇਰਾਂ, ਤੇਰਾਂ ਤੋਂ ਬਾਅਦ ਅੱਗੇ ਕਿਹੜੀ ਆਉਣੀ ਆ, ਤੇਰਾਂ ਤੋਂ ਬਾਅਦ ਸਤਾਰਾਂ, ਸਤਾਰਾਂ ਤੋਂ ਬਾਅਦ ਉੱਨੀ, ਉੱਨੀ ਤੋਂ ਬਾਅਦ ਤੇਈ, ਠੀਕ ਹੈ, ਇਹ ਸੰਖਿਆਵਾਂ ਆਉਣੀਆਂ। ਤੇ ਇਹ ਕੁੱਲ ਕਿੰਨੀਆਂ ਬਣਨੀਆਂ, ਇਹਨਾਂ ਵਿੱਚੋਂ ਨੌ ਅਭਾਜ ਸੰਖਿਆਵਾਂ ਬਣੀਆਂ, ਠੀਕ ਹੈ।
9 ਭਾਜ ਸੰਖਿਆਵਾਂ ਆਉਣੀਆਂ ਤੇ 9 ਵਟਾ 25 ਇਹਦਾ ਆਨਸਰ ਆਏਗਾ ਓਕੇ 9 ਵਟਾ 25 ਇਹਦਾ ਆਨਸਰ ਹੋਵੇਗਾ ਸੋ ਇਹ ਸੀਗੇ ਵਿੱਚੋਂ ਕੁਐਸਚਨ ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਤੁਸੀਂ ਕਰ ਲੈਣਾ ਹੈਗਾ ਥੈਂਕ ਯੂ ਵੈਰੀ ਮੱਚ ਕੱਲ ਦਾ ਜਿਹੜਾ ਸਾਡਾ ਲੈਕਚਰ ਹੋਏਗਾ ਉਹ ਵਿੱਚੋਂ ਅਗਲੇ ਚੈਪਟਰ ਦਾ ਹੋਏਗਾ ਤਾਂ ਹੋਪਫੁਲੀ ਇਹ ਤੁਸੀਂ 8 ਨੰਬਰ ਹੁਣ ਸਾਰੇ ਬੱਚਿਆਂ ਨੇ ਪੂਰੇ ਕਰਨੇ ਆ ਇਹਨੂੰ ਬਾਰ ਬਾਰ ਕਰੋ ਜਿਹੜੇ ਬੱਚੇ ਠੀਕ ਹੈ ਕਰਨਗੇ ਉਹਨਾਂ ਦੇ ਹੀ ਨੰਬਰ ਆਉਣੇ ਵਿੱਚੋਂ ਪੜ੍ਹਾਈ ਦੀ ਹੀ ਵੈਲਿਊ ਹੁੰਦੀ ਹੈ ਜਦੋਂ ਆਪਾਂ ਪੜ੍ਹਦੇ ਹਾਂ ਫਿਰ ਸਾਨੂੰ ਸਮਝ ਆਉਣ ਲੱਗ ਪੈਂਦਾ ਲੈਕਚਰ ਦਾ ਮਤਲਬ ਹੈ ਘਰ ਬੈਠੇ ਇੱਕ ਵਾਰ ਦੇਖੋ ਦੋ ਵਾਰ ਦੇਖੋ ਤਿੰਨ ਵਾਰ ਦੇਖੋ ਚਾਰ ਵਾਰ ਪੰਜ ਵਾਰ ਜਦੋਂ ਤੱਕ ਆਉਂਦਾ ਨਹੀਂ ਉਨੀ ਤੱਕ ਦੇਖਦੇ ਜਾਓ ਕਰਦੇ ਜਾਓ ਨਾਲ ਨਾਲ ਬੁੱਕ ਤੁਹਾਡੇ ਕੋਲ ਹੋਣੀ ਹੈ ਠੀਕ ਹੈ ਖੋਲੋ ਬੁੱਕ ਨਾਲ ਕਾਪੀ ਰੱਖੋ ਬਾਰ ਬਾਰ ਕਰੋ ਜਿੰਨੀ ਵਾਰ ਕਰੋਗੇ ਉਨੀ ਵਾਰ ਜਾ ਹੋਰ ਨਵੀਂ ਚੀਜ਼ ਸਮਝ ਆਊਗੀ ਠੀਕ ਹੈ ਸੋ ਇਹ ਆਸ ਨਾ ਕਿ ਤੁਸੀਂ ਕਰੋਗੇ ਠੀਕ ਹੈ ਸਾਰਾ ਲੈਕਚਰ ਦੇਖੋਗੇ ਔਰ ਸਾਰੇ ਲੈਕਚਰ ਤੋਂ ਕੁਝ ਸਿੱਖੋਗੇ ਤੇ ਬਾਰ ਬਾਰ ਦੇਖੋਗੇ ਤਾਂ ਕਿ ਤੁਹਾਨੂੰ ਸਮਝ ਆ ਗਿਆ ਹੁਣ ਸਾਡੇ 4 ਕੱਪ ਚੈਪਟਰ ਕਵਰ ਹੋ ਗਏ ਨੈਕਸਟ ਟਾਈਮ ਅਸੀਂ ਕਰਨਾ ਹੈ ਵਰਗ ਤੇ ਵਰਗ ਮੂਲ ਚੈਪਟਰ ਨੰਬਰ 5 ਠੀਕ ਹੈ ਥੈਂਕ ਯੂ ਵੈਰੀ ਮੱਚ 8 ਨੰਬਰ ਆਪਣੇ ਸਿਕਿਓਰ ਕਰ ਲਓ ਥੈਂਕ ਯੂ ਜੀ